हेलो जी, सत श्री अकाल जी। क्लेयर फैमिली ब्लॉग विच तुहाडा बहुत बहुत स्वागत है जी। इत्थे 5:30 दा जिहड़ा टाइम आ, दिन हैगा अपना जो सोमवार, ते तरीक हैगी है जी 1 अप्रैल। ते मैं किसी नूं अप्रैल फूल नहीं बनाया क्योंकि मैं बिजी इन्नी सी, बहुत ज़्यादा बिजी सी। वैसे भी मैनू मतलब घट ही बनाने, मैं किसी ने अप्रैल फूल एक अद्धी बार मैं अपने हसबैंड नूं बनाया। उदण मैं उन्हां नूं मतलब कि वो काफ़ी डर गए थे, तो करके उस तो बाद मैं किसी ने भी अप्रैल फूल नहीं मनाया। तो देखो जी, सवेर सवेर का मौसम आ, तो कहें इतने बस झाड़ू झूड़ू लाने लग गई। मैं कहा चलो वीडियो सवेरे सवेरे स्टार्ट करता, क्योंकि अज मैं पूरी रात ही नहीं पी। 2:45 क्लेयर साहब गए थे, उदों उठ खड़ी मैं, क्योंकि 12:30-1 के टाइम मैं सोई सी। तो उस तो बाद 2:45 क्लेयर साहब उठ गए थे, तो उन्होंने जाना सी कलाने जी। मैं कि अज बस अड़िया सीगा जी, कल मैं थंब भी पकाया से, अपने रिश्तेदार भी आए ने, कल मैं कोई वीडियो बनाया नहीं सी, अज आप थोड़ा मिलावे उन्होंने। बहुत ही प्यारे अपने जो रिश्तेदार आए ने, नवा नवा जोड़ा आया, एक हफ्ता पहला ही उन्होंने ब्याह होया, जिमें कि तुम दसा सी होली तो एक दिन पहला उन्होंने ब्याह सीगा, सनी गया सीगा पिंड लखे मैत्याणा साहब के कोल। वो अज अपने कोल नवा जोड़ा आया हुआ, तो आप मिलावे थोनों, तो नाल आप करते हैं ब्लॉग में स्टार्ट। तो कहें पूरी रात मतलब कि इस तरह लंघ गई, फिर जिमें कि 2:30-12 मैं पई सी, 2:45 क्लेयर साहब गए, 4:05 से वो वापस आ गए थे। उस तो बाद फिर मैं नहीं सोई हैगी, मैं फिर अपना मत्था टेकन चली गई सी क्लेयर साहब नूं लैके। मैं कहा कि चलो आप मत्था टेकने, इत्थे माता राणी दी मत्था टेकन चली गई सी। उस तो बाद आके फिर मैं बस चाह बना ली सी मेरे ते क्लेयर साहब लई, दोनों ने असीं बैठ के चाह पी ली सी। चाह पी के उस तो बाद फिर क्लेयर साहब पै गए सी, मैं लग गई सी कि अपना काम कर, मैं अपने सोफे वगैरह सैट करके मैं झाड़ू झूड़ू ला दें भी अपना काम हूँ जो उठे हुए है ना, फिर हूँ 7 उठूँगी या 6 या चलो हूँ की सगा भी घंटा 1.5 घंटा पैना सगा। मैं क्या नहीं भी हूँ पैना नहीं है, हूँ मैं अपने कामे लग जाती हाँ। फिर यह हो जाता भी जो हम अपने भैन भरा आए हुए उन्होंने भी टाइम देना पैंता है ना, तो फिर त करके मैं लग गई सी इतने काम कर, इतने सोफे तो गद्दिया गुद्दिया सैट करके रख रही सी झाड़ के। मैं क्या भी झाड़ू झूड़ू ला के उस तो बाद फिर मैं अपना पोचा का काम जो वो खत्म कर लूँ, पर पोचे नहीं लाए थे, झाड़ू ही लाया सैट करके सोफे, तो फिर झाड़ू लाता सीगा। तो कल मेरे नाल बहुत जी मतलब कि बहुत काम हो गया, बहुत ज़्यादा मतलब जिमें कि थोड़ा पता ही है मैं कपड़िया का ना बहुत खलारा पाया होया सीगा, बिची धोन का भी चल रहा है, बिची मोटे बोलन दे सीगे जिहड़े वो खूंजे भी लाने सीगे, मतलब कि जाने के सामने सीगे है ना, एक कहावत आ जाती है भी कहने हुने मोटे खूंजे ला ले हुण कॉटन कढ़ ली मिलाने, थोड़ा नवे जोड़े बनाने लग गए। अच्छा कल हफ्ता हो अंदर ही कर लो भी खड़े। देखो जी साड़ी नूह राणी कितनी प्यारी है, मनदीप इन्हां दा नाम आ, ते बहुत ही प्यारी है। इत्थे बस असीं फोटो खिचाउण लगे हुए सी, ते मैनूं इन्ना प्यार आया मतलब कि बहुत वधिया नाइस सुभाग आ कुड़ी दा, बहुत वधिया ते बहुत वधिया लग्गिया मिल के है ना। ते इत्थे जा रहे सीगे साडे मतलब कि इह जिहड़ी मेरी साडी दादी जी सीगे, उन्हां दी भाण जी दी बेटी दी नूह सीगी, ते उन्हां दा मुंडा, ते आप उन्हां दी भाण जी दी बेटी साडी दादी जी दे है ना। तो चलो जी इतने जा रहे थे, तो बहुत वधिया लग्या इन्हां नूं मिल के, बहुत ही वधिया है ना, बहुत वधिया सुभाअ सीगा। मनदीप का भी सुभाअ जाने कि नवीं बॉडी का बहुत वधिया सीगा। हाँ ठीक है, मुंडा सब तो पहला मैनूं मिलना बहुत वधिया लग्या मैनूं तुहाडा इह।
हैलो जी, सत श्री अकाल जी। क्लेयर फैमिली ब्लॉग विच तुहाडा स्वागत है जी। लो जी, जेडे अपने आए सी रिश्तेदार प्यारे प्यारे, ओ भागे क्योंकि है ही प्यारे सी जी, ते चले गए। ते हुण आपां करदे आं सफाईयां, बर्तन वगैरा साफ कर दें, कुछ मैं साफ कर ले मांग ली। लो जी, इत्थे लग गई सी किचन दे बस काम करन, उही बर्तन बुर्तन, कुछ बर्तन उन्हां दे खाने वाले सीगे जिहड़े बर्तन उह साफ करते सीगे, क्योंकि उह उन्हां ने खाना पहलां खाधा सी, असीं खाधा बाद दे विच। उस तों बाद असीं चले गए सी, उन्हां नूं खाना उन्हां ने खा लिया सी जदों, फिर असीं चले गए सी साडे चाचा जी दे घर, अंदरले घर जिहड़ा करलीर साहब दा पुराना घर, उधर रहिंदे ने साडे दो चाचा जी, उन्हां दे घर चले गए सी। मैं कहा वी चलो उधर वी मिल के आउणा है ना, फिर उधर वी मिलने चले गए सीगे, तां करके फिर असीं अपना खाणा उन्हां दे गिआं तों बाद ही खाधा सीगा। ਅਤੇ ਇੱਥੇ ਅਜੇ ਸਨੀ ਨੇ ਫਿਰ ਵੀ ਨਹੀਂ ਖਾਣਾ ਖਾਧਾ ਸੀ, ਸਨੀ ਗਿਆ ਹੋਇਆ ਸੀ ਇਸ ਟਾਈਮ, ਸੁਨਾਮ ਵੱਗ ਗਿਆ ਸੀ ਉਹਨੂੰ ਕੰਮ ਸੀਗਾ, ਅਤੇ ਉਹ ਫਿਰ ਆ ਕੇ ਉਹਨੇ ਖਾਣਾ ਖਾਣਾਗਾ। ਮੈਂ ਕਿਹਾ ਚੱਲ ਕੋਈ ਨਾ, ਵੀ ਬਾਕੀ ਬਰਤਨ ਕਾਫੀ ਹੋ ਗਏ ਸੀ, ਮੈਂ ਕਿਹਾ ਸਾਫ ਕਰ ਦਿੰਦੀ ਹਾਂ, ਅਤੇ ਉਸ ਤੋਂ ਬਾਅਦ ਬਸ ਗੈਸ ਗੂਸ ਸਾਫ ਕਰਕੇ ਨਾ ਰੈਸਟ ਕਰੂੰਗੀ, ਜਿਵੇਂ ਕਿ ਕੱਲ੍ਹ ਮੇਰੀ ਮਤਲਬ ਪੂਰੀ ਰਾਤ ਇਸ ਤਰ੍ਹਾਂ ਕੁਛ ਸਫਾਈਆਂ ਕਰਕੇ ਹੋ ਜਾਂਦਾ। ਕਾਫੀ ਦਿਨਾਂ ਤੋਂ ਤੁਹਾਨੂੰ ਪਤਾ ਹੀ ਹੈ ਮੈਂ ਕੁਛ ਨਾ ਕੁਛ ਰੋਜ਼ ਡੇਲੀ ਦਾ ਜਿਹੜਾ ਕੋਈ ਨਾ ਕੋਈ ਕੰਮ ਲੈ ਕੇ ਬੈਠਦੀ ਹੈਗੀ, ਕਰਦੀ ਰਹਿੰਦੀ ਹੈਗੀ, ਤਾਂ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਵੀ ਦਿਨੇ ਵੀ ਮੇਰੇ ਤੋਂ ਕਈ ਦਿਨ ਹੋ ਗਏ ਨਾ ਰੈਸਟ ਨਹੀਂ ਹੋਇਆ। ਜਿਵੇਂ ਕਿ ਪਰਸੋਂ ਮੈਂ ਕੱਲ੍ਹ ਮੈਂ ਸਫਾਈਆਂ ਵੀ ਕੀਤੀਆਂ, ਝਾੜੂ ਪੋਚਾ, ਕਿਉਂਕਿ ਮੈਂ ਪੂਰਾ ਖਲਾਰਾ ਪਾਇਆ ਹੋਇਆ ਸੀ ਜਦੋਂ ਮੈਨੂੰ ਸਨੀ ਨੇ ਆ ਕੇ ਦੱਸਿਆ ਵੀ ਮੰਮੀ ਆ ਰਹੇ ਨੇ ਗੇ ਆਪਣੇ ਹੈ ਨਾ ਰਿਸ਼ਤੇਦਾਰ, ਅਤੇ ਉਸ ਤੋਂ ਬਾਅਦ ਫਿਰ ਕੀ ਕਹਿੰਦੇ ਨੇ ਮੈਂ ਸਫਾਈਆਂ ਕਰਨੀਆਂ ਸ਼ੁਰੂ ਕੀਤੀਆਂ, ਕੱਪੜੇ ਵੀ ਸਾਂਭੇ, ਅਤੇ ਉਸ ਤੋਂ ਬਾਅਦ ਫਿਰ ਮੈਂ ਕਹਿੰਦੇ ਨੇ ਗੇ ਝਾੜੂ ਪੋਚਾ ਸਾਰਾ, ਮੈਨੂੰ ਕੋਈ ਕੰਮ ਵਾਲੀ ਵੀ ਨਹੀਂ ਮਿਲੀ। ਮੈਂ ਦੋ ਨੂੰ ਫੋਨ ਕਰਿਆ, ਉਹਨਾਂ ਨੂੰ ਇੱਕ ਤਾਂ ਰੋਜੇ ਸੀਗੇ, ਚਲੋ ਪਹਿਲਾਂ ਮੈਂ ਰਮਜ਼ਾਨ ਦੀਆਂ ਹੀ ਸਾਰਿਆਂ ਨੂੰ ਵਧਾਈਆਂ ਦੇ ਦਾਂ, ਕਿਉਂਕਿ ਦੇਖੋ ਸਾਰਿਆਂ ਜਦੋਂ ਮੈਂ ਨਾ ਵੀਡੀਓ ਬਣਾਉਣੀ ਆ ਸਾਰੀ ਮੇਰੇ ਨਾਲ ਜੁੜੇ ਹੋਏ ਨੇ, ਅਤੇ ਰਮਜ਼ਾਨ ਦੀਆਂ ਹੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਨੇ ਜੀ। ਥੋੜ੍ਹਾ ਜਿਹਾ ਤੁਹਾਨੂੰ ਚੇਂਜ ਦਿਖਾਉਣੇ ਕਿਚਨ ਦੇ ਵਿੱਚ, ਜੋ ਕਿ ਇੱਕ ਭੈਣ ਨੂੰ ਪਹਿਲਾਂ ਤੋਂ ਇੱਕ ਦੋ ਭੈਣਾਂ ਨੂੰ ਪਸੰਦ ਆ, ਪਰ ਮੈਨੂੰ ਵੀ ਪਸੰਦ ਆ ਕਾਫੀ ਟਾਈਮ ਤੋਂ। ਮੈਨੂੰ ਇਹ ਲੱਗ ਰਿਹਾ ਸੀ ਮੇਰਾ ਕਿਚਨ ਨਾ ਖਾਲੀ ਖਾਲੀ ਹੈ, ਚਲੋ ਦਿਖਾ ਦਿੰਦੇ ਹਾਂ। ਅਤੇ ਆਹ ਦੇਖੋ, ਆਪਾਂ ਪਹਿਲਾਂ ਵਾਲੀ ਉਹ ਸੈਟਿੰਗ ਕਰਤੀ, ਆਹ ਦੇਖੋ ਇਸ ਤਰ੍ਹਾਂ ਆਹੀ ਬਸ ਕਿਚਨ ਦਾ ਵਿਊ ਮੈਨੂੰ ਵਧੀਆ ਲੱਗਦਾ। ਇਸੇ ਤਰ੍ਹਾਂ ਜਿਹੜੇ ਇਹ ਰੈਕ ਨੇ ਵਧੀਆ ਲੱਗਦੇ ਨੇ, ਕੱਪ ਵਾਲੇ ਰੱਖੇ ਹੋਏ, ਇੱਥੇ ਹੀ ਆਪਾਂ ਰੱਖਤੇ, ਇੱਥੇ ਹੀ ਇਹ ਜੱਚਦੇ ਨੇਗੇ, ਕਿਉਂਕਿ ਖਾਲੀ ਖਾਲੀ ਜਿਹਾ ਲੱਗੀ ਜਾਂਦਾ ਸੀ ਉੱਥੋਂ। ਕੱਲ੍ਹ ਸਾਰੀ ਸੈਟਿੰਗ ਕੀਤੀ, ਸਾਰੇ ਆਪਾਂ ਡੱਬੇ ਡੁੱਬੇ ਸਾਫ਼ ਕਰਕੇ ਰੱਖਤੇ, ਅਤੇ ਦੇਖੋ ਦੱਸਿਓ ਜੀ ਤੁਹਾਨੂੰ ਵੀ ਇਹ ਵਾਲੀ ਸੈਟਿੰਗ ਹੀ ਵਧੀਆ ਲੱਗਦੀ ਹੈ। ਮੈਨੂੰ ਤਾਂ ਇਹੀ ਸੈਟਿੰਗ ਜੱਚੀ, ਕਿਉਂਕਿ ਇੱਥੋਂ ਕਾਫ਼ੀ ਟਾਈਮ ਤੋਂ ਬਸ ਐਂ ਜਿਹਾ ਲੱਗਦਾ ਸੀ ਵੀ ਕਿਚਨ ਜੱਚ ਨਹੀਂ ਰਿਹਾ, ਮੈਂ ਇੰਨਾ ਕੁਛ ਕਰਤਾ ਵੀ ਜੱਚ ਨਹੀਂ ਰਿਹਾ, ਪਰ ਹੁਣ ਦੇਖੋ ਰਸੋਈ ਘਰ ਆਪਣਾ ਜੱਚ ਗਿਆ। ਲਓ ਜੀ, ਸ਼ਾਮ ਦਾ ਜਿਹੜਾ ਟਾਈਮ ਹੋ ਗਿਆ, ਇੱਥੇ ਮੈਂ ਮਸ਼ੀਨ 'ਤੇ ਆਪਣਾ ਫਿਟਿੰਗ ਵਗੈਰਾ ਕੀਤੀ ਸੀ, ਕਿਉਂਕਿ ਹੁਣ ਮੈਂ ਮੋਟੀ ਹੋ ਗਈ, ਸੂਟ ਮੈਂ ਆਪਣਾ ਥੋੜ੍ਹਾ ਖੁੱਲ੍ਹਾ ਕੀਤਾ ਸੀ, ਅਤੇ ਆਹ ਆਪਣਾ ਫਰਿੱਜ ਹੋ ਗਿਆ ਖਰਾਬ, ਇਸ ਤਰ੍ਹਾਂ ਬਰਫ਼ ਜਿਹੜੀ ਹੈ ਖੁਰ ਖੁਰ ਕੇ ਬਾਹਰ ਆ ਰਹੀ ਹੈ ਕਿ ਪਾਣੀ ਨਿਕਲਿਆ ਬਾ ਕਾਫੀ ਜ਼ਿਆਦਾ, ਅਤੇ ਇੱਥੇ ਲੱਗੀ ਸੀ ਕਿ ਅੱਜ ਮੈਂ ਬਣਾਈ ਹੈ ਚਟਨੀ, ਚਟਨੀ ਨੂੰ ਤੜਕਾ ਲਾਉਣ, ਅਤੇ ਬਾਕੀ ਜਿਹੜੀ ਗੱਲ ਮੇਰੀ ਵੀਰ ਵਿੱਚ ਰਹਿ ਗਈ ਸੀਗੀ, ਕਹਿੰਦੇ ਨੇ ਮੈਨੂੰ ਕੋਈ ਵੀ ਕੰਮ ਵਾਲੀ ਨਹੀਂ ਮਿਲੀ ਹੈਗੀ, ਫਿਰ ਮੈਂ ਝਾੜੂ ਪੋਚਾ ਸਾਰਾ ਕੰਮ ਹੋ ਗਿਆ। ਸ਼ਾਮ ਨੂੰ ਮੈਨੂੰ ਪਤਾ ਲੱਗਿਆ ਵੀ ਅੱਜ ਬੱਸੜੀ ਆ, ਥੰਮ ਵੀ ਅੱਜ ਹੀ ਪੱਕਣਾ, ਫਿਰ ਮੈਂ ਪਤਾ ਕੀ ਕੀਤਾ ਜੀ, ਥਾਣ ਵੀ ਲਿੱਪਣਾ ਸੀਗਾ, ਉਹ ਸ਼ਾਮ ਨੂੰ ਫਿਰ ਕਲੇਰ ਸਾਹਿਬ ਨੂੰ ਲੈ ਕੇ ਥਾਣ ਲਿੱਪਣ ਗਈ, ਉਦੋਂ ਨੂੰ ਫਿਰ ਆਪਣੇ ਜਿਹੜੇ ਰਿਸ਼ਤੇਦਾਰ ਸੀਗੇ ਮਨਪ੍ਰੀਤ ਅਤੇ ਮਤਲਬ ਕਿ ਜਿਹੜੇ ਆਪਣੇ ਆਏ ਸੀਗੇ ਉਹ ਆ ਗਏ ਸੀਗੇ ਸਾਡੇ, ਮਤਲਬ ਮੈਂ ਆਈ ਜਦੋਂ ਥਾਣ ਲਿੱਪ ਕੇ ਉਹਦੀ ਆ ਗਏ ਸੀਗੇ ਉਹ ਘਰ, ਹੈ ਨਾ। ਫਿਰ ਰਾਤ ਨੂੰ ਮੈਂ ਸੀ, ਮੈਂ ਅਤੇ ਜਿਹੜੀ ਮੇਰੀ ਮਤਲਬ ਕਿ ਨੂੰਹ ਰਾਣੀ ਆਈ ਸੀ ਨਵੀਂ, ਮਨਦੀਪ ਬਹੁਤ ਵਧੀਆ ਨੇਚਰ ਸੀ, ਬਹੁਤ ਵਧੀਆ ਸੁਭਾਅ ਸੀਗਾ, ਹੈ ਨਾ। ਫਿਰ ਅਸੀਂ ਦੋਨਾਂ ਨੇ ਰਲ ਮਿਲ ਕੇ ਜਿਹੜਾ ਥੰਮ ਸੀਗਾ ਪਕਾਇਆ, ਉਹ ਕਹਿੰਦੇ ਮੰਮੀ ਜੀ ਮੈਂ ਤੁਹਾਡੇ ਨਾਲ ਪਕਾਉਣਾ, ਇਸ ਤਰ੍ਹਾਂ ਮੈਨੂੰ ਬਹੁਤ ਵਧੀਆ ਲੱਗਦਾ, ਹੈ ਨਾ। ਚਾਹੇ ਮਤਲਬ ਕਿ ਮੈਨੂੰ ਬਸ ਸੁਭਾਅ ਬਹੁਤ ਵਧੀਆ ਸੀ, ਮੈਂ ਤਾਂ ਘਰ ਉਹਨਾਂ ਦੇ ਜਾਣ ਤੋਂ ਬਾਅਦ ਕਲੇਰ ਸਾਹਿਬ ਨਾਲ, ਸਨੀ ਨਾਲ, ਪਿੰਦਰ ਨਾਲ ਐਂ ਕਹੀ ਗਈ, ਮੈਂ ਕਿਹਾ ਮਨਦੀਪ ਦਾ ਸੁਭਾਅ ਵੀ ਕਿੰਨਾ ਵਧੀਆ ਸੀਗਾ, ਹੈ ਨਾ। ਭੈਣ ਦਾ ਸੁਭਾਅ ਵੀ ਵਧੀਆ ਸੀਗਾ, ਅਤੇ ਬਹੁਤ ਵਧੀਆ ਸੀ ਭੈਣ ਦਾ ਸੁਭਾਅ ਵੀ, ਪਰ ਮੈਨੂੰ ਨੂਰ ਰਾਣੀ ਨਹੀਂ ਵਧੀਆ ਲੱਗਿਆ, ਇੰਨਾ ਉਹਨਾਂ ਦਾ ਮੈਨੂੰ ਸੁਭਾਅ ਵਧੀਆ ਲੱਗਿਆ, ਇੱਕ ਆਪਣਾ ਪਣ ਜਿਹਾ ਲੱਗਿਆ। ਦੇਖੋ ਵੈਸੇ ਤਾਂ ਬੇਟਾ ਵੀ ਬਹੁਤ ਹੈ, ਮਤਲਬ ਵਧੀਆ ਉਹਨਾਂ ਦਾ, ਸਾਰੀ ਫੈਮਿਲੀ ਵਧੀਆ, ਅਤੇ ਚਲੋ ਪਰਮਾਤਮਾ ਕਰੇ ਨਾ ਇਸੇ ਤਰ੍ਹਾਂ ਉਹਨਾਂ ਦੀ ਜੋੜੀ ਵਧੀਆ ਬਣੀ ਰਹੇ, ਪਰਮਾਤਮਾ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ,
ਅਤੇ ਲਓ ਜੀ ਇੱਥੇ ਗੱਲਾਂ ਬਾਤਾਂ 'ਚ ਤਾਂ ਚਟਨੀ ਨੂੰ ਵੀ ਲਗਾ ਤਾ ਆਪਾਂ ਤੜਕਾ ਚਟਨੀ ਬਣਾਈ ਸੀ ਮਿਕਸੀ ਦੇ ਵਿੱਚ ਉੱਥੇ ਮੈਨੂੰ ਇੰਨੀ ਨੀਂਦ ਚੜੀ ਪਈ ਸੀ ਕਲੀਅਰ ਸਾਹਿਬ ਨੂੰ ਖਾਣਾ ਖਵਾ ਕੇ ਫਿਰ ਮੈਂ ਨਹੀਂ ਖਾਧਾ ਮੇਰੇ ਤੋਂ ਖਾਧਾ ਹੀ ਨਹੀਂ ਗਿਆ ਕਿਉਂਕਿ ਮੈਨੂੰ ਨੀਂਦ ਚੜੀ ਪਈ ਸੀਗੀ ਬਸ ਫਿਰ ਨਾਲ ਦੀ ਨਾਲ ਬਰਤਨ ਵਗੈਰਾ ਸਾਫ਼ ਕੀਤੇ ਅਤੇ ਮੈਂ ਪੈ ਗਈ ਇੱਥੇ ਆਹ ਜਿਹੜੀਆਂ ਸੇਵੀਆਂ ਸੀਗੀਆਂ ਸੇਵੀਆਂ ਆਪਾਂ ਫਿਰ ਕਰ ਲਈਆਂ ਸੀਗੀਆਂ ਗਰਮ ਕਿਉਂਕਿ ਉਸਨੇ ਨਾ ਕਾਫ਼ੀ ਪੇਟ ਸਾਰਿਆਂ ਦੇ ਫੁੱਲ ਹੋ ਗਏ ਸੀ ਕਿਸੇ ਨੇ ਸੇਵੀਆਂ ਨਹੀਂ ਖਾਧੀਆਂ ਇਕੱਲੀ ਮਨਦੀਪ ਨੇ ਖਾਧੀਆਂ ਸੀਗੀਆਂ ਜਿਹੜੀ ਕਿ ਨਵੀਂ ਬਹੂ ਨੇ ਅਤੇ ਕਹਿੰਦੇ ਨੇ ਫਿਰ ਰੱਖਦੀਆਂ ਸੀ ਇਸੇ ਤਰ੍ਹਾਂ ਫਰਿੱਜ 'ਚ ਬਸ ਆਪਾਂ ਇਹਨਾਂ ਨੂੰ ਹੁਣ ਗਰਮ ਕਰ ਲਵਾਂਗੇ ਖਾ ਲਵਾਂਗੇ ਸੇਵੀਆਂ ਮੈਂ ਖਾਧੀਆਂ ਸੀ ਪਰ ਰੋਟੀ ਨਹੀਂ ਖਾਧੀ ਸੀਗੀ ਅਤੇ ਤਾਂ ਕਰਕੇ ਫਿਰ ਇੰਨਾ ਭੁੱਖ ਦਾ ਮਹਿਸੂਸ ਜੀ ਵੀ ਨਹੀਂ ਹੋਈ ਜ਼ਿਆਦਾ ਹੈ ਨਾ ਕਾਫੀ ਟਾਈਮ ਪਹਿਲਾਂ ਖਾ ਲਈਆਂ ਸੀ ਸੇਵੀਆਂ ਤਾਂ ਖਾਣਾ ਮਤਲਬ ਕਿ ਲੇਟ ਹੀ ਬਣਾਇਆ ਸੀ ਤਾਂ ਕਰਕੇ ਫਿਰ ਉਹਨੂੰ ਨੀਂਦ ਵੀ ਬਹੁਤ ਜ਼ਿਆਦਾ ਚੜੀ ਕੱਲ੍ਹ ਉਹ ਨਾ ਸਪੈਸ਼ਲ ਬਣਵਾ ਕੇ ਲੈ ਕੇ ਆਏ ਨੇ ਤਾਜ਼ੇ ਲੱਡੂ ਬਿਲਕੁਲ ਆਉਂਦੇ ਹੋਏ ਕੱਲ੍ਹ ਲੈ ਕੇ ਆਏ ਨੇ ਬਣਵਾ ਕੇ ਦੇਖੋ ਜੀ ਬਿਲਕੁਲ ਤਾਜ਼ੇ ਨੇ ਜੀ ਇੱਥੇ ਹੋ ਗਈ ਨੈਕਸਟ ਮੋਰਨਿੰਗ ਇੱਥੇ ਕਲੀਅਰ ਸਾਹਿਬ ਦੇ ਅਤੇ ਆਪਣੇ ਮੈਂ ਕੱਪੜੇ ਪ੍ਰੈਸ ਕਰ ਰਹੀ ਸੀਗੀ ਅਸੀਂ ਜਾਣਾ ਸੀਗਾ ਅੱਜ ਵਿਆਹ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਮੇਰੀ ਮਤਲਬ ਕਿ ਸਹੇਲੀ ਦੀ ਬੇਟੀ ਦਾ ਸਹੇਲੀ ਨਹੀਂ ਜੀ ਮੇਰੀ ਭੈਣ ਹੀ ਆ ਮਤਲਬ ਉਹਦੀ ਬੇਟੀ ਦਾ ਵਿਆਹ ਸੀ ਮੇਰੇ ਕੋਲ ਆ ਕੇ ਬਈ ਗਈ ਸੀ ਉਹ ਪਿਛਲੇ ਈਅਰ ਆਈ ਸੀ ਮੇਰੇ ਕੋਲ ਲਾ ਕੇ ਗਈ ਸੀ 10 ਦਿਨ ਅਤੇ ਉਹਦਾ ਵਿਆਹ ਜੀ ਅੱਜ ਇੱਥੇ ਸਵੇਰੇ ਸਵੇਰੇ ਲੱਗ ਗਈ ਸੀਗੀ ਮੈਂ ਕੱਪੜੇ ਪ੍ਰੈਸ ਕਰਨ ਮੈਨੂੰ ਇਹ ਸੀ ਵੀ ਕਲੀਅਰ ਸਾਹਿਬ ਨਾਲ ਜਾਣਗੇ ਪਰ ਕਲੀਅਰ ਸਾਹਿਬ ਨਹੀਂ ਗਏ ਸੀਗੇ ਪਿੰਦਰ ਮੇਰੇ ਨਾਲ ਗਿਆ ਸੀਗਾ ਫਿਰ ਤਾਂ ਕਰਕੇ ਮੈਂ ਇੱਥੇ ਕੱਪੜੇ ਦੇਖੋ ਮੈਨੂੰ ਪਤਾ ਨਹੀਂ ਸੀ ਮੈਂ ਕਲੀਅਰ ਸਾਹਿਬ ਦੇ ਵੀ ਕਰਤੇ ਸੀਗੇ ਚਲੋ ਕੱਪੜਿਆਂ ਦੀ ਤਾਂ ਕੋਈ ਗੱਲ ਨਹੀਂ ਹੋ ਗਏ ਚਲੋ ਕਿਸੇ ਹੋਰ ਦਿਨ ਪੈ ਜਾਣਗੇ ਇੱਕ ਵਿਆਹ ਅਸੀਂ ਹੋਰ ਵੀ ਜਾਣਾ ਅੱਜ ਆਪਾਂ ਹੁਣ ਦੇਖੋ ਤੁਹਾਨੂੰ ਇਹ ਵਿਆਹ ਦਿਖਾਵਾਂਗੇ ਹੈ ਨਾ ਨੈਕਸਟ ਵਲੌਗ ਆਊਗਾ ਜਿਹੜਾ ਵਿਆਹ ਵਾਲਾ ਹੀ ਆ ਉਹ ਵਧੀਆ ਆਊਗਾ ਦੇਖਿਓ ਤੁਸੀਂ ਹੈ ਨਾ ਅਤੇ ਬਾਕੀ ਦੇਖੋ ਹੁਣ ਜਾਂਦੇ ਜੇ ਵਿਆਹ ਨੇ ਹੈ ਨਾ ਵੈਸੇ ਤਾਂ ਚਲੋ ਗਰਮੀ ਹੋ ਗਈ ਪਰ ਚਲੋ ਜ਼ਿਆਦਾ ਹੀ ਰਹਿ ਜਾਂਦੀਆਂ ਨੇ ਹੈ ਨਾ ਕੀ ਪਤਾ ਅਗਲੇ ਸਾਲ ਕੀ ਹੋਣਾ ਸਾਲ ਦਾ ਤਾਂ ਕੀ ਪਲ ਦਾ ਵੀ ਨਹੀਂ ਪਤਾ ਦੇਖੋ ਹੈ ਨਾ ਕੀ ਹੋਣਾ ਕੀ ਨਹੀਂ ਹੋਣਾ ਇੱਥੇ ਹੈ ਨਾ ਕੁਛ ਨਹੀਂ ਪਤਾ ਹੈਗਾ ਬਾਕੀ ਜਿੰਨੇ ਵੀ ਕਮੈਂਟ ਤੁਹਾਡੇ ਆਏ ਨੇ ਕੁਛ ਕੁ ਮੇਰੇ ਮਤਲਬ ਕਿ ਕਮੈਂਟ ਨੇਗੇ ਹਾਊਸ ਟੂਰ ਨੂੰ ਲੈ ਕੇ ਪਲੀਜ਼ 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 ਜੇ ਤੁਸੀਂ ਹਾਊਸ ਟੂਰ ਦੇਖਣਾ ਨਾ ਮੇਰੇ ਵੀਡੀਓ ਦੇ ਵਿੱਚ ਚੈਨਲ 'ਤੇ ਹੈਗਾ ਅਬਾਊਟ 'ਤੇ ਜਾ ਕੇ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਅਬਾਊਟ ਚੈੱਕ ਕਰ ਲਓ ਉੱਥੇ ਸਾਰੀਆਂ ਵੀਡੀਓ ਨੇ ਮੇਰੀ ਹੋਮ ਟੂਰ ਦੀ ਵੀਡੀਓ ਹੈਗੀ ਆ ਉਹ ਦੇਖ ਲਓ ਪਰ ਮੈਨੂੰ ਹਜੇ ਥੋੜ੍ਹਾ ਜਿਹਾ ਮੈਂ ਬਿਜ਼ੀ ਹੈਗੀ ਜਦੋਂ ਮੈਂ ਫ੍ਰੀ ਹੋ ਗਈ ਤੁਹਾਨੂੰ ਫਿਰ ਮੈਂ ਆਪਣੇ ਘਰ ਦਾ ਪੂਰਾ ਜਿਹੜਾ ਹਾਊਸ ਟੂਰ ਕਰਵਾਊਂਗੀ ਅਤੇ ਇੰਨੇ ਤੁਸੀਂ ਉਹ ਦੇਖ ਲਓ ਬਾਕੀ ਹੋਰ ਕਮੈਂਟਾਂ ਨੇ ਉਹਨਾਂ ਦੇ ਵੀ ਆਪਾਂ ਰਿਪਲਾਈ ਦੇਵਾਂਗੇ ਜਲਦੀ ਕਿਸੇ ਦੇ ਮਤਲਬ ਕਿ ਇੱਕ ਦੋ ਕਮੈਂਟ ਆਏ ਹੋਏ ਸੀਗੇ ਸ਼ਾਇਦ ਵੀ ਮਤਲਬ ਕਿ ਥੰਬਨੇਲ ਬਣਾਉਣਾ ਦੱਸੋ ਹੁਣ ਇਸ ਤਰ੍ਹਾਂ ਕਾਫੀ ਨੇਗੇ ਉਹ ਕਮੈਂਟਾਂ ਦੀ ਰਿਪਲਾਈ ਵੀ ਆਪਾਂ ਦੇਵਾਂਗੇ ਦੇਖਦੇ ਹਾਂ ਕਿਸੇ ਦੇ ਨਾਲ ਖਾਸ ਇੱਕ ਵੀਡੀਓ ਹੀ ਬਣਾ ਲਾਂਗੇ ਆਪਾਂ ਅਤੇ ਆਪਣਾ ਸੂਟ ਮੈਂ ਪੈਰਟ ਕਲਰ ਦਾ ਕੀਤਾ ਸੀਗਾ ਜੋ ਕਿ ਬਹੁਤ ਬਹੁਤ ਵਧੀਆ ਲੱਗਦਾ ਮੈਨੂੰ ਇਹ ਹੈ ਨਾ ਵਾਈਟ ਸਲਵਾਰ ਦੇ ਨਾਲ ਇਹ ਅਤੇ ਮੈਨੂੰ ਬਹੁਤ ਇਹਦਾ ਕੱਪੜਾ ਜਿਹੜਾ ਨਾ ਉਹ ਸਟੱਫ ਆ ਜਿਹੜਾ ਉਹ ਬਹੁਤ ਵਧੀਆ ਫੈਬਰਿਕ ਆ ਜਿਹੜਾ ਉਹ ਬਹੁਤ ਵਧੀਆ ਹੈ ਬਾਕੀ ਟਾਫਟਾ ਦੀ ਇਹਦੇ ਵਿੱਚ ਲਾਈਨਿੰਗ ਲੱਗੀ ਹੋਈ ਆ ਅਤੇ ਤਾਂ ਕਰਕੇ ਮੈਨੂੰ ਇਹ ਬਹੁਤ ਵਧੀਆ ਲੱਗਦਾ ਅਤੇ ਬਾਕੀ ਚਲੋ ਜੇ ਇੱਥੇ ਆਪਣਾ ਪਹਿਲਾਂ ਮੈਂ ਰੈੱਡ ਸੂਟ ਪਾ ਕੇ ਜਾਂਦੀ ਸੀ ਫਿਰ ਮੈਂ ਕਿਹਾ ਨਹੀਂ ਗਰਮੀ ਹੋ ਜੂਗੀ ਵੀ ਰੈੱਡ ਸੂਟ ਨਹੀਂ ਹੈ ਨਾ ਸੋਹਣਾ ਲੱਗਣਾ ਹੈਗਾ ਫਿਰ ਰੈੱਡ ਨਹੀਂ ਕੀਤਾ ਸੀ ਮੈਂ ਕਿਹਾ ਚਲੋ ਇਹੀ ਕਰਦੇ ਹਾਂ ਪ੍ਰੈਸ ਵੀ ਇਹੀ ਪਾ ਲਊਂ ਕੱਲ੍ਹ ਮੈਂ ਇਹ ਫਿਰ ਥੋੜ੍ਹਾ ਜਿਹਾ ਧੋ ਲਿਆ ਸੀਗਾ ਸਾਫ਼ ਕਰ ਲਿਆ ਸੀ ਕਿਉਂਕਿ ਸ਼ਾਇਦ ਇਸ ਸਰਦੀ ਇੱਕ ਦੋ ਵਿਆਹ ਮੈਂ ਪਾ ਕੇ ਗਈ ਵਿਆਹ ਵੀ ਨਹੀਂ ਪਾ ਕੇ ਗਈ ਵਿਆਹ ਗਈ ਸੀ ਮੈਂ ਸ਼ੁਰੂ 'ਚ ਪਾ ਕੇ ਗਈ ਸੀ ਗਰਮੀ ਦੇ ਵਿੱਚ ਸ਼ਾਇਦ ਹਾਂ ਇੱਕ ਵਿਆਹ ਉਸ ਤੋਂ ਬਾਅਦ ਸ਼ਾਇਦ ਪਾਇਆ ਹੀ ਨਹੀਂ ਹੈਗਾ ਇਹ ਮੇਰੇ ਯਾਦ ਵੀ ਨਹੀਂ ਪਾਇਆ ਕਿ ਨਹੀਂ ਪਾਇਆ ਹੈ ਨਾ ਅਤੇ ਚਲੋ ਜੀ ਬਸ ਇੱਥੇ ਆਪਾਂ ਕੱਪੜੇ ਪ੍ਰੈਸ ਕਰਕੇ ਇਸ ਵੀਡੀਓ ਦਾ ਐਂਡ ਕਰਾਂਗੇ ਅਤੇ ਪਲੀਜ਼ ਲਾਈਕ ਬਹੁਤ ਘੱਟ ਕਰਦੇ ਤੁਸੀਂ ਕਿਉਂ ਨਹੀਂ ਕਰਦੇ ਤੁਸੀਂ ਲਾਈਕ ਦੇਖੋ ਲਾਈਕ ਕਰਿਆ ਕਰੋ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ 'ਤੇ ਕਿਉਂ ਤੁਸੀਂ ਮੈਨੂੰ ਆਪਣੇ ਨਹੀਂ ਮੰਨਦੇ ਜੀ ਵੀਡੀਓ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਹੈ ਨਾ ਦੇਖੋ ਮੇਰਾ ਵੀ ਹੌਸਲਾ ਵੱਧਦਾ ਫਿਰ ਸੋਹਣੀ ਸੋਹਣੀ ਵੀਡੀਓ ਬਣਾਉਣ ਨੂੰ ਜੀ ਕਰਦਾ ਹੈ ਨਾ ਅਤੇ ਬਾਕੀ ਥੋੜ੍ਹੇ ਦਿਨਾਂ ਦੀ ਗੱਲ ਹੋਰ ਆਪਾਂ ਹੁਣ ਫੋਨ ਲੈ ਲਵਾਂਗੇ ਕਲੈਰਿਟੀ ਵਧੀਆ ਹੋ ਜੂਗੀ ਹੋਰ ਵੀ ਸੋਹਣੇ ਸੋਹਣੇ ਵੀਡੀਓ ਬਣਾਇਆ ਕਰਾਂਗੇ ਹੈ ਨਾ ਅਤੇ ਲਾਈਕ ਪਲੀਜ਼ ਜ਼ਰੂਰ ਜ਼ਰੂਰ ਕਰਿਆ ਕਰੋ ਹੈ ਨਾ ਅਤੇ ਚਲੋ ਜੀ ਫਿਰ ਇੱਥੇ ਬਸ ਆਪਣੇ ਸੂਟ ਪ੍ਰੈਸ ਕਰ ਇੱਕੋ ਹੀ ਕੀਤਾ ਸੀ ਪਹਿਲਾਂ ਮੈਨੂੰ ਇਹ ਸੀ ਵੀ ਰੈੱਡ ਵੀ ਕਰ ਲੈਂਦੀ ਹਾਂ ਵੀ ਕੀ ਪਤਾ ਹੈ ਨਾ ਠੰਡੀ ਹੋ ਜਾਵੇ ਵੈਸੇ ਅੱਜ ਸਵੇਰੇ ਠੰਡ ਸੀ ਅੱਜ ਮੌਸਮ ਵਧੀਆ ਸੀ ਸਵੇਰੇ ਸਵੇਰੇ ਠੰਡ ਸੀਗੀ ਅਤੇ ਬਾਕੀ ਤਾਂ ਚਲੋ ਪੈਲਸਾਂ ਦੇ ਵਿੱਚ ਵੀ ਏ ਸੀ ਵਗੈਰਾ ਹੁੰਦੇ ਨੇ ਵੀ ਉੱਨੀ ਗਰਮੀ ਤਾਂ ਨਹੀਂ ਲੱਗਣੀ ਹੈਗੀ ਪਰ ਥੋੜ੍ਹਾ ਜਿਹਾ ਜਦੋਂ ਧੁੱਪ ਦੇ ਵਿੱਚ ਬਾਹਰ ਨਿਕਲਦੇ ਉਦੋਂ ਹੋ ਜਾਂਦੇ ਇੱਕ ਸਕਿੰਨ ਕਰਕੇ ਵੀ ਹੋ ਜਾਂਦਾ ਹੈ ਨਾ ਅਤੇ ਬਾਕੀ ਚਲੋ ਦੇਖਦੇ ਹਾਂ ਜਾਂਦੇ ਹਾਂ ਵਿਆਹ ਦਿਖਾਉਂਦੇ ਹਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵਿਆਹ 'ਤੇ ਇੱਥੇ ਕੱਪੜੇ ਸੀਗੇ ਜਿਹੜੇ ਕਰਕੇ ਰੱਖ ਲਏ ਪ੍ਰੈਸ ਇਸ ਵੀਡੀਓ ਦਾ ਕਰਦੇ ਹਾਂ ਐਂਡ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਲਾਈਕ ਸ਼ੇਅਰ ਫਿਰ ਕਹਿੰਦੇ ਹਾਂ ਜ਼ਰੂਰ ਕਰਕੇ ਜਾਇਓ ਜੀ ਨਿਊ ਹੋ ਮੇਰੇ ਚੈਨਲ 'ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਮਿਲਦੇ ਹਾਂ ਕੱਲ੍ਹ ਨੂੰ ਵਧੀਆ ਜੀ ਵਲੌਗ ਦੇ ਨਾਲ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਹੱਸਦੇ ਰਹੋ ਵੱਸਦੇ ਰਹੋ ਖੁਸ਼ ਰਹੋ ਖੁਸ਼ਹਾਲ ਰਹੋ ਬਾਏ ਬਾਏ ਟੇਕ ਕੇਅਰ।